तां तस्वीरां भारत पाकिस्तान सरहद दे नेड़े लगदे पिंड बच्छी विंदियां ने जिथे कि 7-8 दी दरमियानी रात नूं ड्रोन की आवाज़ सुनी जाती है और दस्सिया तो यही जा रहा है भी ड्रोन वालों कुछ समान इत्थे सुट्टिया जाता है जिसकी काफ़ी धमक सुनाई दी जाती है। तो उस तो बाद पिंड दे साबका सरपंच जिहड़े गुरबेज सिंह ने वो जिहड़े ने उन्हां वालों पुलिस नूं इसकी सूचना दी जाती है तो पुलिस वालों सर्च अभियान चलाया जाता है और 5 हैंड ग्रनेड 2-2.5 किलो RDX 100 गोलियां बरामद की जाए कुछ इतों 6 किलोमीटर दूर जो बहलवाड़ पिंड है वो को गलबात भी करेंगे सबका सरपंच साथ मौजूद ने गुरबेज जी की कहना चाहते हो 7-8 दरमियानी रात है होया की है उस दिन साढ़े जी बंबिया की लाइट है ना ये रात को 12 बजे मतलब सप्लाई होंगी है तो मैं रात को 12 बजे ये साढ़ा खेत है तो यद पानी लाने वास्ते मैं उठा रात तो जो मैं घरों बहर निकल जिधर समान मिलिया बड़ा चिर 3 मिनट तक मतलब सानू आवाज जिहड़ी सुनाई दित्ती है कोई दिखाई दित्ता तुहानू इत्थे नहीं दिखाई नहीं दित्ता मैं भी पहला थोड़ा जिहा उस चीज़ नू चौक गया था भी मतलब ये पता नहीं की चीज़ है जां की हरकत करनगे ते फिर मैं कि मेरे को वगैरह लाइट भी हैगी सी टार्च ही मैं उन्हूं टार्च टूर्च मारन की कोशिश नहीं की डरदे ने भी जे मैं टार्च टूर्च करांगा तो कोई बंदा बुंदा कोई उन्हां दा कोई थले हरकत ना करे इत्थे हनेरा तां काफ़ी होएगा उस टाइम ते बिल्कुल हनेरी रात सी ते नाले दे बिल्कुल कोई रोशनी चन नहीं हैगा जी ते फिर उहदी जिहड़ी आवाज़ आ जिस तरह मतलब आपां दिने जहाज़ दी शूट वेंदे आ भी ऐनू आवाज़ उहदी घूक आउंदी आ फिर ओहदी इत्थों घूक जिहड़ी ऐ इहनू चलदी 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 मतलब पाकिस्तान दी साइड नूं जदों वापस हो गया मुड़ गया ते फिर सानूं पता लग गया भी इह वाकई उहनां दी हरकत होई आ पाकिस्तान दी इह ड्रोन आ उहनां दा ते उह इत्थे कोई हरकत करके गया फिर उहदे विच्चों जदों समान गिरिया कोई मतलब धमाके सानूं उह चीज़ दी गिरन दी वी आवाज़ आई पर जिथे समान लब्भा पुलिस नूं इत्थों घट्टो घट्ट 6 किलोमीटर दूर ते आ ते इन्नी दूर धमाका आया वा नहीं इस चीज़ का हो सकता भी मतलब कोई उन्होंने इधर भी मतलब कोई साढ़े लागे बन्ने भी चीज़ डिगी पर पुलिस ने मतलब पूरी अपनी आन के गल सर्च की है पर उन्होंने मिलया नहीं तो हो सकता जे कोई चीज़ होगी क्यों अगे भी एक बार जदों पाकिस्तान ने मतलब पहला बंब इधर ग्रनेड सुट्टे सी जी जी तो उदों भी साढ़े इत्थे एक बार ग्रनेड डिगा ही तो उहदा खड़का होया ही रात ते अहीं उदों भी पुलिस नूं दस्सिया सी ते पर उदों मुड़ के पुलिस लभे आए नहीं ही लभे नहीं तुसीं कहना चाहुंदे कोई चीज़ डिग के फट गई होएगी इह हो सकदा नहीं बंब होवेगा नहीं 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 इन्ना ज्यादा खड़ाक नहीं सी होया बिल्कुल मतलब ऐ महसूस होया सी भी कोई चीज़ गिरी आ जदों गिरन तों खड़ाक तों बाद उस वेले ड्रोन जिहड़ा ਉਹਦੀ ਆਵਾਜ਼ ਜਿਹੜੀ ਆ ਸਾਨੂੰ ਮਤਲਬ ਉਹ ਘਟਣੀ ਸ਼ੁਰੂ ਹੋ ਗਈ ਉਸ ਤੋਂ ਬਾਅਦ ਤੁਸੀਂ ਫਿਰ ਪੁਲਿਸ ਨੂੰ ਸੂਚਨਾ ਸਵੇਰੇ ਦਿੱਤੀ ਹੈ ਹਾਂ ਹਾਂਜੀ ਹਾਂਜੀ ਤਾਂ ਉਸ ਤੋਂ ਬਾਅਦ ਪੁਲਿਸ ਇੱਥੇ ਆਈ ਹੋਣੀ ਸਾਰਾ ਸਰਚ ਅਪਰੇਸ਼ਨ ਚਲਾਇਆ ਉਹ ਏਐਸਸੀ ਬਿਕਰਮਜੀਤ ਨਾਰਕੋਟ ਸੈੱਲ ਦੇ ਵਿੱਚ ਨੇ ਉਹਨਾਂ ਨਾਲ ਮਤਲਬ ਮੇਰਾ ਕਾਫੀ ਨੇੜਤਾ ਸੰਬੰਧ ਕਿਨ ਲਈ ਜਾਓ ਆਉਂਦੇ ਜਾਂਦੇ ਰਹਿੰਦੇ ਨੇ ਤੇ ਮੈਨੂੰ ਉਹ 5-7 ਦਿਨਾਂ ਬਾਅਦ ਬਾਰਡਰ ਬੂਡਰ ਦੇ ਹਾਲਾਤਾਂ 'ਚ ਮਤਲਬ ਪੁੱਛਦੇ ਰਹਿੰਦੇ ਵੀ ਕਿੱਦਾਂ ਕੀ ਮਾਹੌਲ ਝੋਲ ਚੱਲਦਾ ਤੇ ਫਿਰ ਮੇਰੇ ਕੋ ਉਹਨਾਂ ਦਾ ਨੰਬਰ ਸੀ ਸੇਵ ਆ ਆਪਣੇ ਅਤੇ ਉਹਨਾਂ ਨੂੰ ਫਿਰ ਮੈਂ ਸਵੇਰੇ ਸੁਬਹਾ ਉੱਠਦਿਆਂ ਹੀ ਮਤਲਬ ਇਤਲਾਹ ਕੀਤੀ ਪਹਿਲਾਂ ਮੈਂ ਇਸ ਚੀਜ਼ ਨੂੰ ਹਲਕਾ ਜਿਹਾ ਮਤਲਬ ਮਹਿਸੂਸ ਕੀਤੀ ਮਤਲਬ ਵੀ ਕੋਈ ਏਡੀ ਗੱਲ ਵੱਡੀ ਮਤਲਬ ਇਸ਼ੂ ਨਹੀਂ ਹੈਗੀ ਕੋਈ ਗੱਲ ਨਹੀਂ ਪਰ ਮੁੜ ਕੇ ਮੈਨੂੰ ਬਾਅਦ 'ਚ ਫਿਰ ਆਇਆ ਵੀ ਇਹ ਬਹੁਤ ਵੱਡੀ ਇੱਕ ਕਿੰਨਾ ਇਸ਼ੂ ਆ ਅਤੇ ਇਹਨੂੰ ਮਤਲਬ ਜਿਹੜੀ ਉਹ ਤਲਾਹ ਦੇਣੀ ਬਣਦੀ ਸੀ ਉਸ ਸਮੇਂ ਕੀ ਹਾਲਾਤ ਸੀਗੇ ਮਨ ਤਾਂ ਡੈਲ ਗਿਆ ਹੋਏਗਾ ਹਾਂ ਬਿਲਕੁਲ ਉਹ ਸਾਡਾ ਉਸ ਟਾਈਮ ਤੇ ਡੈਲਿਆ ਵੀ ਫਿਰ ਉਹਦੀ ਆਵਾਜ਼ ਜਿਹੜੀ ਹੈ ਨਾ ਇੱਕ ਤੇ ਚੀਜ਼ ਹੁੰਦੀ ਨਾ ਤੁਰੀ ਜਾਂਦੀ ਆ ਉਹਦੀ ਆਵਾਜ਼ ਖੜੇ ਦੀ ਆਉਂਦੀ ਰਹੀ ਸਾਨੂੰ ਇੱਥੇ ਅੱਛਾ ਵੀ ਮਤਲਬ ਅਸੀਂ ਮਹਿਸੂਸ ਕਰਦੇ ਰਹੇ ਹਾਂ ਆਹ 2 ਪਪੂਲਰ ਆ ਇਹਨਾਂ ਪਪੂਲਰਾਂ ਦੇ ਵਿੱਚ ਅਸੀਂ ਉਹਨੂੰ ਝਾਕਦੇ ਰਹੇ ਹਾਂ ਵੀ ਸਾਨੂੰ ਉਹ ਨਜ਼ਰ ਆਵੇ ਆਹ ਜਿਹੜੇ 2 ਪਪੂਲਰ ਆ ਇਹਨਾਂ ਦੇ ਵਿੱਚ ਦੀ ਸਾਨੂੰ ਉਹ ਮਹਿਸੂਸ ਹੁੰਦੀ ਰਹੀ ਵੀ ਇਹਨਾਂ ਦੇ ਵਿੱਚ ਸੈਂਟਰ 'ਚ ਆਵਾਜ਼ ਆਉਂਦੀ ਆ ਤੇ ਇਸ ਚੀਜ਼ ਦਾ ਨਹੀਂ ਮੈਨੂੰ ਉਹ ਜਦੋਂ ਮੈਂ ਅੰਦਰ ਪਹਿਲਾਂ ਮੈਂ 2 ਵਾਰੀ ਬਾਹਰ ਨਿਕਲਿਆ ਜੀ ਨਹੀਂ
ਕਿਸੇ ਨੂੰ ਹੋਰ ਕਿਸੇ ਨੂੰ ਕੋਈ ਪਤਾ ਨਹੀਂ ਲੱਗਾ। ਉਹ ਸਾਨੂੰ ਇਸ ਕਰਕੇ ਅਸੀਂ 12 ਵਜੇ ਉੱਠੇ ਹਾਂ, ਸਾਡੇ ਕੋਲ ਹੈਗੀ ਆ ਲਾਈਟ 2 ਬੰਬੀਆਂ ਦੀ, ਇੱਕ ਸਾਨੂੰ ਚੱਲਦਾ ਆ ਫੀਡਰ ਕੱਕੜ ਤੇ ਇੱਕ ਚੱਲਦਾ ਆ ਡਾਲਾ। ਜਿਹੜਾ ਕੱਕੜ ਫੀਡਰ ਚੱਲਦਾ ਉਹ ਚੱਲਿਆ 4 ਤੋਂ ਸ਼ਾਮੀ ਰਾਤ 12 ਵਜੇ, ਤੇ ਇਹ ਜਿਹੜਾ ਡਾਲਾ ਆ ਇਹ ਚੱਲਿਆ ਰਾਤ 12 ਤੋਂ ਦਿਨੇ 8। ਉਹ ਫਿਰ ਬੰਬੀਆਂ ਦੋਵਾਂ ਦਾ ਜਿਹੜਾ ਪਾਣੀ ਸੀ ਉਹ ਉੱਧਰ ਉੱਧਰ ਹੀ ਮਤਲਬ ਚੇਂਜ ਕਰਨਾ ਸੀ। ਅੱਗੇ ਵੀ ਅਜਿਹੀਆਂ ਘਟਨਾਵਾਂ ਹੁੰਦੀਆਂ, ਡਰੋਨ ਦੀਆਂ ਆਵਾਜ਼ਾਂ ਸੁਣੀਆਂ ਦਿੱਤੀਆਂ ਇੱਥੇ? ਅੱਗੇ ਨਹੀਂ, ਇਹ ਐਤਕੀ ਪਹਿਲੀ ਵਾਰੀ ਇੱਥੇ ਮਤਲਬ ਚਾਂਸ ਹੋਇਆ। ਅੱਗੇ ਨਹੀਂ ਹੋਇਆ, ਜਾਂ ਉਦੋਂ ਜਦੋਂ ਇੱਕ ਵਾਰੀ ਗ੍ਰਨੇਡ ਗਨੂਡ ਜੇ ਸੁੱਟੇ ਸੀ ਉੱਧਰ ਮਾਹੌਲ ਖਰਾਬ ਹੋਇਆ ਸੀ, ਜਾਂ ਉਦੋਂ ਮਤਲਬ ਇਹ ਹੋਇਆ ਸੀ। ਕਹਿ ਸਕਦੇ ਹੋ ਵੀ 15 ਅਗਸਤ ਨੇੜੇ ਆ ਤਾਂ ਕੋਈ ਨਾ ਕੋਈ ਪਾਕਿਸਤਾਨ ਵੱਲੋਂ ਕੋਈ ਨਾ ਕੋਈ ਸ਼ਰਾਰਤ ਕਰਨ ਦੀ ਇਹ ਸਾਜਿਸ਼? ਹਾਂਜੀ ਹਾਂਜੀ ਹਾਂਜੀ, ਹੋ ਸਕਦੀ ਹੈ ਜੀ ਇਹ ਕਿੰਨੇ ਦੇ, ਜਦੋਂ ਫਿਰ ਇਹੋ ਜਿਹਾ ਕੋਈ ਦਿਨ ਤਿਆਰ ਹੁੰਦਾ ਅਤੇ ਉਦੋਂ ਫਿਰ ਉਹ ਇਹ ਅੱਜ ਨਹੀਂ ਹੈ, ਇਸ ਤੋਂ ਪਹਿਲਾਂ ਵੀ ਇਹੋ ਜਿਹੀਆਂ ਹਰਕਤਾਂ ਕਰਦੇ ਰਿਹਾ ਪਾਕਿਸਤਾਨ ਕਰਦੇ। ਉਸ ਤੋਂ ਬਾਅਦ ਫਿਰ ਪਿੰਡ ਵਿੱਚ ਮਾਹੌਲ ਤਾਂ ਹੋਏਗਾ? ਨਹੀਂ ਕੋਈ ਇਹੋ ਜਿਹਾ ਮਾਹੌਲ ਦਹਿਸ਼ਤ ਦਾ ਨਹੀਂ ਹੋਇਆ, ਸਿਰਫ ਉਹ ਪੁਲਿਸ ਵੇਖ ਕੇ ਲੋਕ ਕਈ ਹੈਗੇ ਸੀ ਵੀ ਪਤਾ ਨਹੀਂ ਕੀ ਆਈ ਆ ਜਾਂ ਉਹਨਾਂ ਕੀ ਕਰ ਦੇਣਾ, ਪਰ ਸਾਨੂੰ ਤਾਂ ਪਤਾ ਹੈ ਵੀ ਉਹਨਾਂ ਨੇ ਮਤਲਬ ਆਪਣੀ ਜਿਹੜੀ ਉਹ ਕਾਰਵਾਈ ਕਰਨੀ, ਪੂਰੀ ਸਰਚ ਕਰਨੀ। ਉਹ ਫਿਰ ਕਰਦਿਆਂ ਕਰਦਿਆਂ ਫਿਰ ਅੱਗੋਂ ਕੀ ਨਾ ਲਈ ਉਹਨਾਂ ਨੂੰ ਇਹ ਜਿਹੜੀ ਆ ਹੋਈ ਹੈ ਬਰਾਮਦੀ ਹੋਈ ਮਿਲੀ। ਤਾਂ ਇਹ ਸਨ ਪਿੰਡ ਬੱਚੀਵਿੰਡ ਦੇ ਸਾਬਕਾ ਸਰਪੰਚ ਗੁਰਬੇਜ ਸਿੰਘ, ਜਿਨ੍ਹਾਂ ਵੱਲੋਂ ਸਾਰੀ ਜਿਹੜੀ ਵੀ ਉਸ ਸਮੇਂ ਰਾਤ ਨੂੰ 7-8 ਦੀ ਦਰਮਿਆਨੀ ਰਾਤ ਨੂੰ ਜੋ ਹੋਇਆ ਉਸ 'ਤੇ ਚਾਨਣਾ ਪਾਇਆ ਗਿਆ। ਤੁਹਾਨੂੰ ਦੱਸ ਦਈਏ ਇਹਨਾਂ ਵੱਲੋਂ ਪੁਲਿਸ ਨੂੰ ਸੂਚਨਾ ਦਿੱਤੀ ਗਈ ਅਤੇ ਉਸ ਤੋਂ ਬਾਅਦ ਇਸ ਸਾਰੇ ਇਲਾਕੇ ਦੀ ਸਰਚਿੰਗ ਕੀਤੀ ਗਈ ਸੀ ਪੁਲਿਸ ਵੱਲੋਂ। ਤਾਂ ਕਰੀਬ ਕਰੀਬ ਇੱਥੋਂ 6 ਕਿਲੋਮੀਟਰ ਦੂਰ ਬਹਿਲਵਰ ਤੋਂ ਪੁਲਿਸ ਨੂੰ 5 ਹੈਂਡ ਗ੍ਰਨੇਡ ਔਰ ਟਿਫਿਨ ਬਾਕਸ ਵਿੱਚ IED ਔਰ 100 ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਤੁਹਾਨੂੰ ਦੱਸ ਦਈਏ 15 ਅਗਸਤ ਦਾ ਸਮਾਂ ਨੇੜੇ ਆ ਔਰ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਇਸ ਵਾਰ ਅੰਮ੍ਰਿਤਸਰ ਵਿੱਚ ਤਿਰੰਗਾ ਫਹਿਰਾਇਆ ਜਾਣਾ, ਤਾਂ ਕਿਤੇ ਨਾ ਕਿਤੇ ਵੱਡੀ ਸਾਜਿਸ਼, ਕਿਉਂਕਿ ਇਸ ਪਿੰਡ ਤੋਂ ਕਰੀਬ ਕਰੀਬ 2-2.5 ਕਿਲੋਮੀਟਰ ਦੂਰ ਪਾਕਿਸਤਾਨ ਦਾ ਬਾਰਡਰ ਲੱਗਦਾ ਹੈ, ਪਰ ਕਿਤੇ ਨਾ ਕਿਤੇ ਵੱਡੀ ਸਾਜਿਸ਼ ਰਚੀ ਗਈ ਹੈ ਅਤੇ ਉਸ ਤੋਂ ਬਾਅਦ ਪੁਲਿਸ ਨੇ ਵੀ ਵੱਡੀ ਕਾਮਯਾਬੀ ਹਾਸਲ ਕੀਤੀ ਹੈ, ਜਿਹੜਾ ਕਿ ਡਰੋਨ ਰਾਹੀਂ ਪਾਕਿਸਤਾਨ ਤੋਂ ਜਿਹੜਾ ਸਮਾਨ ਇਸ ਪਾਰ ਸੁੱਟਿਆ ਗਿਆ ਉਹ ਬਰਾਮਦ ਕਰ ਲਿਆ ਗਿਆ। ਕੈਮਰਾ ਪਰਸਨ ਮੁਕੇਸ਼ ਬਾਵਾਨਾ, ਸਿਕੰਦਰ ਪਸਰੀਚਾ, ਦੈਨਿਕ ਸਵੇਰਾ TV, ਅੰਮ੍ਰਿਤਸਰ। ਅੱਜ ਪੰਜਾਬ ਵਿੱਚ ਬਿਜਲੀ ਦਾ ਸੰਕਟ ਹੈ, ਬਿਜਲੀ ਦੇ ਕੱਟ ਵੀ ਲੱਗ ਰਹੇ ਹੈ, ਬਿਜਲੀ ਦੇ ਰੇਟ ਵੀ ਵੱਧ ਗਏ ਹੈ, ਬਿੱਲ ਵੀ ਬਹੁਤ ਵੱਡੇ ਆਉਣ ਲੱਗ ਗਏ ਹੈ। ਸ਼੍ਰੋਮਣੀ ਅਕਾਲੀ ਦਲ ਦੇ ਸਰਕਾਰ ਦੇ ਦੌਰਾਨ ਅਸੀਂ 24 ਘੰਟੇ ਬਿਜਲੀ ਦਿੰਦੇ ਸੀ ਅਤੇ SC ਅਤੇ BC ਭਾਈਚਾਰੇ ਨੂੰ 200 ਯੂਨਿਟ ਹਰ ਮਹੀਨੇ ਹਰ ਬਿੱਲ ਵਿੱਚ ਮੁਫਤ ਦਿੰਦੇ ਸੀ। ਅੱਜ ਮੈਂ ਸਾਰੇ ਪੰਜਾਬੀਆਂ ਨੂੰ ਵਾਅਦਾ ਕਰਦਾ ਉਹਨਾਂ ਦੇ ਘਰਾਂ ਦੇ 400 ਯੂਨਿਟ ਹਰ ਮਹੀਨੇ ਸਾਡੀ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਆਉਣ ਵਾਲੀ ਸਰਕਾਰ ਉਹਨਾਂ ਨੂੰ ਮੁਫਤ ਦਊਗੀ। 2 ਮਹੀਨੇ ਦਾ ਬਿੱਲ ਦਾ ਮਤਲਬ 800 ਯੂਨਿਟ ਹਰ 2 ਮਹੀਨੇ 'ਚ ਜੋ ਬਿੱਲ ਆਇਆ ਕਰੂਗਾ ਉਹ ਮੁਫਤ ਹੋਣਗੇ। ਆਹ ਸਾਡਾ ਵਾਅਦਾ ਤੁਹਾਡੇ ਨਾਲ। ਅਲੀਸ਼ਾ ਬੇਗਮ, ਇੱਕ ਔਰਤ ਦਾ ਦੁੱਖ ਇੱਕ ਔਰਤ ਹੀ ਸਮਝ ਸਕਦੀ ਹੈ। ਰੂਹਾਨੀ ਅਤੇ ਕਾਲੀ ਸ਼ਕਤੀਆਂ ਦੀ ਮਾਲਕਣ, ਦੁਨੀਆ ਦਾ ਸਭ ਤੋਂ ਚਮਤਕਾਰੀ ਇਲਮ ਮੇਰੇ ਕੋਲ ਹੈ, ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਕਾਲਾ ਇਲਮ ਕਰਨਾ ਅਤੇ ਤੋੜਨਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਪਰੇਸ਼ਾਨੀ ਜਿਵੇਂ ਲਵ ਮੈਰਿਜ, ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਬੁਰੇ ਸੁਪਨੇ, ਵਿਦੇਸ਼ ਯਾਤਰਾ, ਬੁਰੀ ਸੰਗਤ ਜਾਂ ਨਸ਼ਾ ਛੁਡਾਉਣਾ, ਬਿਮਾਰੀ 'ਚ ਦਵਾ ਨਾ ਲੱਗਣਾ, ਵਸ਼ੀਕਰਨ ਇੱਕ ਸੱਚਾਈ ਹੈ, ਵਸ਼ੀਕਰਨ ਕਰਵਾਓ, ਮਨ ਚਾਹ ਪਿਆਰ ਪਾਓ। ਕੀ ਤੁਹਾਡੀ ਕਿਸਮਤ 'ਚ ਲੋਟਰੀ ਦਾ ਯੋਗ ਹੈ ਜਾਂ ਨਹੀਂ, ਸੱਚਾਈ ਜਾਣੋ। ਲੋਟਰੀ ਨੰਬਰ ਪਾਓ ਭਾਵੇਂ 649 ਹੋਵੇ ਜਾਂ ਲੋਟੋਮੈਕਸ, 11 ਘੰਟੇ 'ਚ ਕਰਵਾਓ ਹਰ ਪਰੇਸ਼ਾਨੀ ਦਾ ਹੱਲ ਘਰ ਬੈਠੇ। ਅਸ਼ਟਾਮ ਪੇਪਰ 'ਤੇ ਲਿਖ ਕੇ ਲਵੋ ਕੰਮ ਦੀ ਗਰੰਟੀ, ਜਾਂ ਕਹਿਣੇ ਤੋਂ ਬਾਹਰ ਹੈ ਤੁਰੰਤ ਸੰਪਰਕ ਕਰੋ, ਤੁਹਾਡੀ ਹਰ ਗੱਲ ਗੁਪਤ ਰੱਖੀ ਜਾਵੇਗੀ। ਅਲੀਸ਼ਾ ਬੇਗਮ।